रस मीठा रस मास मास का चसका आ मास के उत्ते बड़ा रौला पाते साढ़े सिख पता नहीं कहते समझ आती गुरबाणी में तो कोई रौला ही नहीं पर जेडे बाणी समझते नहीं वह रौला पाते हैं। पिछे जी मैं न्यूजीलैंड गया उत्थे कोई प्रश्न सारे को ज्ञान ध्यान की गल ना भाई साहब जी मास खाने का नहीं महा तुम कोई ज्ञान ध्यान की गल भी करोगे कि बस आस्ट्रेलिया उत्थे भी बस यही पूछी जा सोचो की लिखे है तुम एक वर्ती गल दस दया सारी गल सू समझ आ जाओ मैं की कहना चाहना एक वर्ती गल सू सुना मैं ये दिल्ली की गल है दिल्ली जाने कि बंगला साहब कथा करके दस आया बाहर कोई गुरमुख रूह उत्थे पहले तो घर बैठ के कथा सुनते रहे चार दिन पांचवें दिनों मैं मिलन आ गए चंगे अभ्यासी जाने के चंगे गुरबाणी की खोजी दोनों गल एक तो होंगे ना भी कला वाचक ज्ञानी नहीं दोनों क्यों ज्ञान प्लस अभ्यास बराबर अनुभव जे ज्ञान जिंदगी च प्रैक्टिकल नहीं किया कुछ नहीं थ्योरीकली ज्ञान कोई भार नहीं लाता किसी वो तो गल है भी राह का तो पता है पर राह से तुरै नहीं मंजिल मिल जूगी नहीं राह का पता करना भी जरूरी है जानकारी राह से तुरना का भाव अभ्यास जानकारी प्लस अभ्यास बराबर प्राप्ति मंजिल से पहुंच जाऊना अनुभव अनुभव ही प्राप्ति है ना इन ये समीकरण नोट कर लो जानकारी प्लस अभ्यास बराबर जानकारी प्लस अभ्यास बराबर अनुभव चलो रहो विचार ताकि वो चंगे अनुभवी से कह स्पष्ट मैं गल करा गुरबाणी का ज्ञान भी रखते है जिंदगी च गुरु के बचन कमाने वाले भी है वो अनुभव वाले गुरसिख ते मैनू बंगला साहब तो बाहर निकलते मिल गए फतेह की सांझ होई ताते एक प्रश्न मैनू किया उन्होंने बड़ी जरूरत ना कहिंदे एक प्रश्न का जवाब मैं तुहानू पुछना है स्पैशल स्पैशल चल के नहीं रहिंदा पर जिहड़ा तुसी जवाब है ना प्रश्न का वह हां या ना दे विच देना है हां या ना च देना है भाव मैं उन्हां दा समझ गया उन्हां दा भाव सी भी प्रमाण नहीं देने उन्हां दा भाव सी भी वह पता सानू भी बस तुसी हां या ना दे विच जवाब देना होगा ते मैं देख लिया भी तकड़े है अनुभव है मैंने पहला सुचेत करता एक रमज ताड़ना करती भी हां या ना च जवाब देना होगा मैं क्या जी सतवच तो जो कोई उदा का मिलता फिर ही सवाल आता ना आम तो समझते नहीं गल ना चलो गल तो बन गई ना कोई मिलया तो सही ना जी जिस वेले प्रश्न किया मैनू लो प्रश्न सुन लो ये रस मास की गल आई है ना उदन टुक की गल है कहिंदे तू मास खांदा है कि नहीं मास खांदा है कि नहीं जवाब कस देने हां या ना च भाव से उन्हां दा हां या ना च जवाब होगा तो असली जवाब होगा जे गुरबाणी के ज्ञान मुताबक होगा गहरिया गल्लां होंदियां जो ये प्रश्न किया उन्होंने तो मैं जवाब दिता मैं मास खांदा हां मैं मास खांदा हां जिस वेले उन्हें कहा मैं खिड़ गए खुश हो गए खुश हो गए मिले गले कहिंदे शाबाश फिर हस के कहिंदे हुण आए दस कादा खाना है अगला प्रश्न कादा खाना है मैं कह जी कणक चावलों का फिर कहते वेरी गुड बोलो सतनाम बहुत अच्छा रम समझ गए सोचो जरा जेते दाने अन्न के जिया बाजना कोए
ਕੀ ਲਿਖਿਆ ਵਣ ਚ ਅੰਡਜ ਜੇਰਜ ਸੇਤਜ ਉਤਪੁਜ ਤੇਰੇ ਕੀ ਏ ਜਨਤਾ ਅੰਡਜ ਜੇਰਜ ਸੇਤਜ ਉਤਪੁਜ ਕਾਹ ਨੂੰ ਕਹਿੰਦੇ ਬਨਸਪਤੀ ਇਹ ਸਾਰੇ ਤੇਰੇ ਜੰਤ ਹੀ ਪੈਦਾ ਕੀਤੇ ਹੋਏ ਆ ਜੀਵ ਤੋਂ ਬਿਨਾਂ ਤਾਂ ਚੀਜ਼ ਹੀ ਕੋਈ ਨਹੀਂ ਬੋਲੋ ਸਤਨਾਮ ਇਹ ਗੁਰਬਾਣੀ ਦਾ ਗਿਆਨ ਹੈ ਗੁਰਬਾਣੀ ਦਾ ਗਿਆਨ ਹੈ ਤਾਂ ਤੇ ਮੈਂ ਕਿਹਾ ਮੈਂ ਕਣਕ ਦਾ ਮਾਸ ਖਾਂਦਾ ਹਾਂ ਚਾਵਲਾਂ ਦਾ ਮਾਸ ਖਾਂਦਾ ਹਾਂ ਸਬਜ਼ੀਆਂ ਦਾ ਮਾਸ ਖਾਂਦਾ ਹਾਂ ਫਲ ਫਰੂਟ ਦਾ ਮਾਸ ਖਾਂਦਾ ਹਾਂ ਖਾਂਦਾ ਹਾਂ ਕਿਉਂ ਮੇਰੇ ਗੁਰੂ ਜੀ ਕੀ ਕਹਿੰਦੇ ਨੇ ਕਿ ਬਨਸਪਤੀ ਵੀ ਜੀਵ ਜੰਤੂ ਹੈ ਬੋਲੋ ਸਤਨਾਮ ਅੱਜ ਤਾਂ ਸਾਇੰਸ ਵੀ ਮੰਨ ਗਈ ਸਾਇੰਸ ਵੀ ਉਹ ਪੌਦਿਆਂ ਦੇ ਵਿੱਚ ਵੀ ਤੁਹਾਨੂੰ ਪਤਾ ਮੇਲ ਫਮੇਲ ਹੁੰਦੇ ਆ ਪਰ ਪਰਾਗਣ ਹੁੰਦਾ ਨਾ ਸਮਝਦੇ ਹੋ ਇੱਥੋਂ ਤੱਕ ਸਿੱਧ ਕਰਤਾ ਸਾਇੰਸ ਨੇ ਵੀ ਲਗਾਤਾਰ ਜਿਹੜਾ ਪਾਣੀ ਪਾਉਂਦਾ ਨਾ ਬੂਟੇ ਨੂੰ ਤਕਰੀਬਨ ਮਹੀਨੇ ਸਵਾ ਮਹੀਨੇ ਬਾਅਦ ਬੂਟਾ ਉਹ ਨਾ ਆਪਣੇ ਪਾਣੀ ਪਾਉਣ ਵਾਲੇ ਮਾਲਕ ਨੂੰ ਕਹਿ ਲਓ ਮਾਲੀ ਨੂੰ ਪਛਾਣਨ ਲੱਗ ਪੈਂਦਾ ਕਹਿੰਦੇ ਜੇ ਨਾ ਉਹ ਪਾਣੀ ਪਾਉਣ ਵਾਲਾ ਮਾਲਕ ਬਿਮਾਰ ਹੋ ਜਾਏ ਨਾ ਬੂਟੇ ਨਿੱਤ ਗੋਡੀ ਕਰਦਾ ਪਾਣੀ ਪਾਉਂਦਾ ਸੰਭਾਲ ਕਰਦਾ ਕਹਿੰਦੇ ਬੂਟਾ ਉਦਾਸ ਹੋ ਜਾਂਦਾ ਵੀ ਮੇਰੇ ਮਾਲਕ ਜੀ ਬਿਮਾਰ ਹੈ ਬੋਲੋ ਸਤਨਾਮ ਇਹ ਸਾਇੰਸਦਾਨਾਂ ਦੀਆਂ ਲਿਖਤਾਂ ਪਈਆਂ ਮੇਰੇ ਕੋਲ ਲਿਖਤਾਂ ਦੁੱਖ ਸੁੱਖ ਵੀ ਮਹਿਸੂਸ ਕਰਦੇ ਆ ਕੈਮਰਿਆਂ ਦੇ ਨਾਲ ਫੋਟੋਆਂ ਤੱਕ ਖਿੱਚੀਆਂ ਵਿਗਿਆਨੀਆਂ ਨੇ ਸੈਂਸੀਟਿਵ ਕੈਮਰੇ ਹੁੰਦੇ ਆ ਕੱਪੜੇ ਸੈਂਸੀਟਿਵ ਸਮਝਦੇ ਹੋ ਵੀ ਜੇ ਕਹਿੰਦੇ ਦਰਖਤ ਕੋਲੇ ਪਿਆਰ ਵਾਲਾ ਪਿਆਰ ਨਾਲ ਕੋਈ ਜਾਂਦਾ ਦਰਖਤ ਫੈਲਦਾ ਜਿਵੇਂ ਗਲਵਾਕੜੀ ਪਾਉਣੀ ਹੁੰਦੀ ਹੈ ਪਿਆਰ ਚ ਕਹਿੰਦੇ ਕੋਈ ਕਹਾੜਾ ਲੈ ਕੇ ਜਾਵੇ ਤਾਂ ਦਰਖਤ ਸੁੰਗੜਦਾ ਬੋਲੋ ਸਤਨਾਮ ਸਿੱਧ ਹੋ ਗਿਆ ਸਿੱਧ ਹੋ ਗਈਆਂ ਗੱਲਾਂ ਤਾਂ ਤੇ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ ਸੋ ਏਦਾਂ ਕਹਿਣ ਦਾ ਭਾਵ ਕਣਕ ਦਾ ਮਾਸ ਮਿਲ ਰਿਹਾ ਚਾਵਲਾਂ ਦਾ ਮਿਲ ਰਿਹਾ ਸਬਜ਼ੀ ਫਲ ਫਰੂਟ ਮਿਲ ਰਿਹਾ ਸ਼ੱਕੀ ਚਲੋ ਸ਼ੱਕਦੇ ਹੀ ਆਪਾਂ ਸਾਰੇ ਪਰ ਕਿਤੇ ਕੋਈ ਐਸੀ ਸਥਿਤੀ ਬਣ ਜਾਵੇ ਪਰਿਸਥਿਤੀ ਖਾਸ ਹਾਲਾਤ ਬਣ ਜਾਵੇ ਕੁਝ ਨਹੀਂ ਮਿਲਦਾ ਹੁਣ ਐਸਾ ਹਾਲਾਤ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਿਆ ਹਾਲਾਤ ਕੀ ਬਣ ਗਏ ਕੁਛ ਨਹੀਂ ਮਿਲਦਾ ਹੁਣ ਪ੍ਰਾਣ ਜਾ ਰਿਹਾ ਕੀ ਹੋਇਆ ਫਿਰ ਪੱਟਾਂ ਦਾ ਮਾਸ ਕੱਢ ਕੇ ਵੀ ਖਾਣਾ ਪਿਆ ਬੋਲੋ ਸਤਨਾਮ ਖਾਸ ਹਾਲਾਤ ਬਣ ਗਿਆ ਨਾ ਕੋਈ ਖਾਸ ਹਾਲਾਤ ਬਣ ਜਾਵੇ ਵੀ ਕਣਕ ਦਾ ਮਾਸ ਮਿਲਦਾ ਨਹੀਂ ਚਾਵਲਾਂ ਫਲ ਫਰੂਟ ਸਬਜ਼ੀ ਕੁਛ ਨਹੀਂ ਮਿਲ ਰਿਹਾ ਤਾਂ ਉਸ ਵੇਲੇ ਕਿਸੇ ਜਾਨਵਰ ਦਾ ਮਾਸ ਵੀ ਵਰਤਿਆ ਜਾ ਸਕਦਾ ਬੋਲੋ ਸਤਨਾਮ ਰੌਲਾ ਕਾਹਦਾ ਖੱਪ ਕਿਉਂ ਪਾਈ ਹੈ ਗੁਰਬਾਣੀ ਦਾ ਗਿਆਨ ਨਹੀਂ ਕੱਖ ਕਈਆਂ ਨੂੰ ਮਾਸ ਮਾਸ ਕਰ ਮੂਰਖ ਝਗੜੇ ਗੁਰੂ ਬਾਬਾ ਜੀ ਨੇ 500 ਸਾਲ ਪਹਿਲਾਂ ਰੌਲਾ ਮਕਾਤਾ ਵੀ ਮੂਰਖਾਂ ਦਾ ਝਗੜਾ ਨਹੀਂ ਪਾਉਣਾ ਕਣਕ ਦਾ ਖਾਈ ਚਲੋ ਚਾਵਲਾਂ ਸਭ ਕੁਛ ਮਿਲੀ ਜਾਂਦਾ ਕਿਤੇ ਨਾ ਮਿਲੇ ਉਦਾਂ ਦਾ ਵੀ ਵਰਤਣਾ ਪੈ ਜਾਂਦਾ ਕਹਿੰਦੇ ਐਵੇਂ ਮੂਰਖਾਂ ਦਾ ਝਗੜਾ ਨਾ ਪਾਇਆ ਕਰੋ ਬੋਲੋ ਸਤਨਾਮ ਪਰ ਸਾਡੇ ਮੂਰਖ ਸਿੱਖ ਅਜੇ ਤੱਕ ਝਗੜੀ ਜਾਂਦੇ ਆ ਮੇਰੇ ਬਾਬੇ ਨੇ ਰੌਲਾ ਮਕਾਤਾ ਕਿਉਂ ਬਾਣੀ ਨੂੰ ਸਮਝਦੇ ਨਹੀਂ ਅਸੀਂ ਅਸੀਂ ਗੁਰਬਾਣੀ ਉੱਪਰ ਕੇ ਫਲਾਣਾ ਮਹਾਂਪੁਰਖ ਆਏ ਕਹਿੰਦਾ ਢਿਮਕਾ ਮਹਾਂਪੁਰਖ ਆਏ ਕਹਿੰਦਾ ਫਲਾਣਾ ਗੜਬੜ ਕਿੱਥੋਂ ਹੋ ਗਈ ਜਦੋਂ ਅਸੀਂ ਗੁਰਬਾਣੀ ਨੂੰ ਛੱਡ ਕੇ ਹੋਰ ਮਹਾਂਪੁਰਖ ਬਣਨ ਲੱਗ ਗਏ ਬਚਾਂਗੇ ਤਾਂ ਜਦੋਂ ਇਹ ਬਾਣੀ ਮਹਾਂਪੁਰਖ ਕੀ ਨਿੱਜ ਕਰ ਬਸ ਆ ਹੋਈ ਮਹਾਂਪੁਰਖ ਤਾਂ ਨੇ ਇਹ ਮਹਾਂਪੁਰਖ ਜੀ ਕਹਿੰਦੇ ਇਹਨਾਂ ਤੋਂ ਪੁੱਛਿਆ ਕਰੋ ਇਸ ਕਰਕੇ ਛੱਡ ਦਿਓ ਝਗੜੇ ਪਾਉਣੇ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਕ ਕਹਾਵਾ ਕਿਸਮੈ ਪਾਪ ਸਮਾਣੇ ਤਾਂ ਤੇ ਸਾਰੀ ਉਤਪਤੀ ਹੈ ਜਿਹੜੀ ਬਸ ਸਾਰੀ ਉਤਪਤੀ ਜੀਵ ਜੰਤੂ ਹੈ ਸਭ ਵਿੱਚ ਜੀਵ ਹੈ ਜੀਵਨ ਹੀ ਜੀਵਨ ਦਿੰਦਾ ਜੀਵਨ ਤੋਂ ਹੀ ਜੀਵਨ ਮਿਲਦਾ ਯਾਦ ਰੱਖਿਓ ਜੀਵ ਤੋਂ ਹੀ ਜੀਵਨ ਮਿਲਦਾ ਨਾ ਭੁੱਲ ਜੋ ਕਿਤੇ ਤਾਂ ਤੇ ਇੱਦਾਂ ਗੁਰੂ ਜੀ ਕਹਿੰਦੇ ਝਗੜਾ ਛੱਡ ਦਿਓ ਚਸ ਕਾਣਾ ਬਣਾਓ ਵੀ ਆਪਾਂ ਕਹਿ ਲਓ ਵੀ ਜਾਨਵਰਾਂ ਵਾਲਾ ਮਾਸ ਹੀ ਖਾਣਾ ਹੈ ਹੁਣ ਉੱਥੇ ਉਹ ਭਾਵ ਆ ਗਿਆ ਵੀ ਚਸ ਕਾਣਾ ਬਣਾਓ ਵੀ ਆਮ ਹਾਲਤ ਸਾਰਾ ਕੁਛ ਖੁੱਲ੍ਹਾ ਮਿਲ ਰਿਹਾ ਕਿ ਚਸਕਾ ਕਾਤੇ ਬਣਾਉਣਾ ਜੀਭ ਦੇ ਸਵਾਦ ਵਾਸਤੇ ਕਾਤੇ ਕੋਈ ਕਰਦਾ ਕੋਈ ਗੜਬੜ ਇਸ ਕਰਕੇ ਚਸ ਕਾਣਾ ਬਣਾਓ ਪਰ ਸਰੀਰ ਨੂੰ ਕਿਤੇ ਕੋਈ ਐਸੀ ਅਵਸਥਾ ਬਣ ਜਾਵੇ ਕੁਛ ਵੀ ਛਕਣ ਵਾਸਤੇ ਨਹੀਂ ਮਿਲਦਾ ਤਾਂ ਲੋੜ ਪੂਰਤੀ ਹੈ ਉੱਥੇ ਕਿਸੇ ਜਾਨਵਰ ਨੂੰ ਮਾਰ ਕੇ ਵੀ ਖਾਧਾ ਜਾ ਸਕਦਾ ਜਦੋਂ ਕੁਝ ਵੀ ਨਾ ਮਿਲੇ